اللہ حافظی محمد امامی و علی و خلفی والفاطمت فوق الراس والحسن یمینی والحسین یساری حول حساری حسار احلی و مالی و جرح و برحمت کا یا سلوات ہو بلند آباد اعوذ باللہ من الشیطان اللعین الرجیم بسم اللہ الرحمن الرحیم بلم صلوات الحمد لله رب العالمين صلوا اشرف الانبیاء والمرسلین صلوات قصیدہ شروع میں جلدی تمہوں تو کہا ہی نہیں میں دسنا چاہنا بس جلسے مجلسہ پڑھی دیا کیوں اور رولا کوئی نہیں جلسے چاہے بندہ تو کیوں پڑھنا رتبہ بطول کا لکھا ہے آپ کے رتبہ نعرہ لوائے انیار نعرہ نعرہ حد یا علی یا علی یا علی بسم اللہ نعرہ مارنے نعرہ حد یا علی بسم اللہ رتبہ بطول کا پیادا کوئی نہیں یہ کون ہی نہیں آکھنا کوئی نہیں بی بی دی عظمت دا اس جہان جڑی اللہ نے
پاک محمد دی بیٹی نو عظمت دتی اتنی کینو نصیب ہی نہیں ہوئی. او میں اپنی چھوٹی جی طاقت دے نال چھوٹی جی اوقات دے نال عظمت سناونا چاہنا تے گل کر پیا دا. اس پر خدا اے پاک کے آنے لگے میرا, کیونکہ نصر میرے بھائی نے اگے تو ان سنا دیتی ہے, لہذا میں نصر نہیں کرنی چاہی دی. کاظمی صاحب نے نصر سنا دیتی, میری نصر ایو کچھ ہے. چیلنج میرا بیٹی کوئی جہان میں ہے دوسری قصیدہ ختم. منٹ کتنے لگے ایک گن لے آئے, دوجا قصیدہ شروع. میرے بہت پیارے بھائی جیو صاحب دا حکمیں آئے قصیدہ پڑھ, وہ بھی میں فرمائشی پڑھے حکمائی تے اے بھی فرمائشی جی نا. اچھا چلو چلو میں بیک دا اصل دس ہی نہیں سکیں. جڑا بندہ آکھے نا میں بیمار ہاں, بات اگو تو سادو گھر رہے ہیں, اس واسطے میں نوں ہے کچھ نہ. بھائی ناصر میری گلاں بہت کھری ہوں دیں تے میں تسا سن سو اتھے اتھے ساری ہی کچھ ہیں, ایتھے بھی انہیں اتھے بھی انہیں. میرے کپڑا مزاج اس مزاج دے نال میں چل دا, یہ میں اچھی طرح جان دیں. ہن قصیدہ مولا حسن علیہ السلام خط آیا, این مولا پڑھ رہے ہیں تے مسکرا رہے ہیں. مولا حسن علیہ السلام مسکرا رہے ہیں, یا علی تیری زندگی ہے بس. این یار نارا بیتے پہ میرے بھرا نارا لگائے, یا علی یا این نارا مارنا ہے وقت بچاونا, جو ذاکر تو پٹواری تو نہیں گنی دے تے سارے بھی جلدی. اے قصیدہ بھائی مولا حسن علیہ السلام آ بیٹھے او دے دربار جائیں بدھ نو جمعہ پڑھایا, رئیت او دی تعریف پہ کرے, دیگر تائیں انہاں تعریف کیتی بدھ ڈالے دی تے دیگر لے ایک بندہ اٹھیا او سا کہ حسن کوئی تو اتھے رقبہ شقبہ ہے, ہاں کتنے مربے کتنے قلعے کنالی کوئی پلاٹ کوئی فوجی کوئی پولیس کوئی اختیارات, تو سائیں دسوا. مولا نے عربی اچ خطبہ پڑھے, جائیں او خطبہ پڑھے ہوئے او کان دھار کے میرے کو قصیدہ سنے, جڑا اسا او دا ترجمہ لکھا ہے تے او نو سننے توجہ نال. میرا بیٹا تیری میری سال دوار میں کائی بھی نہیں پڑھی, ممبر تے کھڑ کے ہلوتا انہاں نو دسیا تینوں دسیندا پیا میں میری طبیعت ٹھیک نہیں, میں کہیں دے کولی نہیں گیا, ساری مجل سب پربا ٹھیک ہے. مت ابھی جو رٹھا بیٹھو ہے میں اس واسطے
ईसाई खड़ा आख ले मौला हसन अलैहि सलाम जरा खुतबा पढ़े सुनो हर कब्जे च मेरे कब्जे च मेरे रकबे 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 च मेरे कंट्रोल कब्जे च मेरे मौला हसन अलैहि सलाम ਉਹਨਾਂ ਦੇ ਦਰਬਾਰ ਵਿੱਚ ਉਹਨਾਂ ਦੇ ਮੁਲਕ ਵਿੱਚ ਉਹਨਾਂ ਦੀ ਸੌਜ ਵਿੱਚ ਖੜਿਆ ਦੇ ਰਕਬੇ ਚ ਮੇਰੇ ਕਬਜ਼ੇ ਚ ਮੇਰੇ ਅਰਦੋ ਸਮਾਹੇ ਮੇਰੀ ਹਕੂਮਤ ਜਿੱਥੋਂ ਤਾਈ ਖੁਦਾ ਹੈ ਵਾਹ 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 ਬਿਸਮਿਲਾ ਜਲਦੀ ਜਲਦੀ ਦਾਤ ਦੇਵਣੀ ਹੈ ਤੇ ਵੱਧ ਸਕੂਨ ਕਰਨਾ ਦਾਤ ਐਂ ਕਰਕੇ ਦੇਵਣੀ ਵੱਧ ਸਕੂਨ ਕਰਨਾ ਮੌਲਾ ਅਗਲੀ ਗੱਲ ਪਰ ਫਰਮੈਂਦੇ ਤਾ ਤੋ ਸਰਾ ਹਰ ਛੇ ਅੱਲਾ ਤਾਈ ਤਾ ਤੋ ਸਰਾ ਹਰ ਛੇ ਅੱਲਾ ਤਾਈ ਤਾ ਤੋ ਸਰਾ ਹਰ ਛੇ ਅੱਲਾ ਤਾਈ ਤਾ ਤੋ ਸਰਾ ਹਰ ਛੇ ਅੱਲਾ ਕਹੇ ਮੇਰੀ ਨਿਗਾਹੇ ਕਹਿਨਾਤ ਸਾਰੀ ਹਥੇਲੀ ਨੁਮਾਹੇ ਵਾਹ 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 ਅੱਜ ਮੈਂ ਚੈਲੰਜ ਇੰਜ ਕਰਨ ਲੱਗਾ ਜਿਵੇਂ ਭਾਈ ਜ਼ੁਰੀਅਤ ਕਰੇ ਤਾਂ ਮੇਰੇ ਹੱਥ ਨੂੰ ਪੀੜ ਹੁੰਦੀ ਜਲਾਲੀ ਵਾਲੇ ਸ਼ਿਰਾ ਦੀ ਹੁੰਦੇ ਜਲਾਲੀ ਸ਼ਿਰਾ ਦੀ ਜਲਾਲੀ ਵਾਲੇ ਹੁੰਦੇ ਮਾਲਿਕ ਨਾਲ ਦੀ ਜ਼ਿੰਦਗੀ ਦਰਾਜ ਫਰਮਾਵੇ ਤਵੱਜੋ ਕਰੇ ਕਾਇਨਾਤ ਸਾਰੀ ਹਥੇਲੀ ਨੂੰ ਆਏ ਉਹ ਜਨਾਬ ਬੰਦਾ ਉੱਠਿਆ ਭਾਈ ਜੀ ਇੱਕ ਅੱਗੋਂ ਬੰਦਾ ਉੱਠਿਆ ਉਸ ਆਖਿਆ ਹੈ ਹਸਨ ਤਾਰੀਫ ਸਾਰੀ ਇਹਦੀ ਹੋਈਏ ਹਕੂਮਤ ਵੱਡੀ ਤੈਨ ਦੱਸ ਲਈ ਇੱਥੋਂ ਤੇਰੀ ਕਹਿ ਤਾਰੀਫ ਨਹੀਂ ਕੀਤੀ ਮੌਲਾ ਫਰਮਾਇਆ ਇੱਥੋਂ ਮੈਨੂੰ ਕਹਿਣ ਦੀ ਲੋੜ ਹੀ ਕਾਇ ਨਹੀਂ ਕਿਉਂ ਲੋੜ ਕਾਇ ਨਹੀਂ ਬਿਸਮਿਲਲਾ ਕਿਉਂ ਲੋੜ ਕਾਇ ਨਹੀਂ ਫਰਮਾਇਆ ਜਿਹੜੇ ਝੂਠ ਬੋਲਦੇ ਨੇ ਉਹ ਸਾਡੇ ਨਹੀਂ ਹੁੰਦੇ ਝੂਠੇ ਸਾਡੇ ਨਹੀਂ ਜਿਹੜੀ ਦਿਲ ਚ ਹੋਏ ਕਰਦੇ ਅੰਦਰੋਂ ਬਾਹਰੋਂ ਇੱਕੋ ਜਿਹਾ ਹੋ ਜਾ ਤਨ ਸਫਾ ਮਨ ਸਫਾ ਕੌਲ ਮੁਹੰਮਦ ਮੁਸਤਫਾ ਵਤ ਹਾਂ ਠਰਦਈ ਸਾਈ ਆਪਣੇ ਹਾਂ ਨਾਲ ਲਾ ਲੈਂਦੇ ਨੇ ਜਿਹਨੂੰ ਸਾਈ ਹਾਂ ਨਾਲ ਲਾਈ ਵਦੇ ਹੋਣ ਉਹਨੂੰ ਕਈ ਤਰੜੇ ਦੀ ਲੋੜ ਪਾਉਂਦੀ ਏ ਤਵੱਜੋ ਕਰੇ ਤਵੱਜੋ ਕਰੇ ਹਾਂ ਤਵੱਜੋ ਸੁਭਾਨ ਅੱਲਾ ਸੁਭਾਨ ਅੱਲਾ ਇੱਥੋਂ ਤੁਹਾਡਾ ਜ਼ਿਕਰ ਹੀ ਕਹਿਣੀ ਕੀਤਾ ਫਿਰ ਮੈਂ ਮੈਨੂੰ ਲੋੜ ਹੀ ਕਾਈ ਨਹੀਂ ਅੱਛਾ ਕਿਉਂ ਤੁਹਾਡਾ ਕਿਦਾਂ ਜ਼ਿਕਰ ਹੁੰਦਾ ਹੀ ਏ ਫਿਰ ਮੈਂ ਜਿਹੜੀ ਜਾ ਤੇ ਨਾ ਹੋਵੇ ਉਹ ਜਾ ਹੀ ਨਹੀਂ ਜਾਂਦੀ ਅੱਛਾ ਮੈਂ ਭਾਈ ਜਾਨ ਇੱਕ ਸ਼ਹਿਰ ਦਿੱਤਾ ਬਈ ਪੂਰਾ ਸ਼ਹਿਰ ਦੁਨੀਆਂ ਦਾ ਤੇ ਵਿੱਚ ਇੱਕ ਮੋਮਿਨ ਉਹ ਨਿਤ ਤਕਲੀਫ ਮੈਂ ਆਖੇ ਇਹ ਇੱਥੇ ਰਹਿੰਦਾ ਕਿਉਂ ਹੈ ਮੈਂ ਤੂੰ ਰਸਾ ਦਰਵਾਗਾ ਮੈਂ ਆਖੇ ਮੈਂ ਜਾ ਦੇਣਾ ਘਰ ਹੀ ਪਵਾ ਦੇਣਾ ਇਹਦੇ ਲਾਗਾ ਉਹਦੇ ਕਿਉਂ ਬੈਠੇ ਉਹ ਪਤਾ ਨਹੀਂ ਕਿਉਂ ਨਹੀਂ ਵਾਈ ਸਕਿੰਦਾ ਉਹ ਮੈਨੂੰ ਪਤਾ ਲੱਗਾ ਬਈ ਅਗਰ ਇਹ ਨਾ ਹੋਵੇ ਤਾਂ ਸ਼ਹਿਰ ਬੱਚੇ ਹੀ ਨਹੀਂ ਮੌਲਾ ਗਵਾਹੇ ਉਹ ਸ਼ਹਿਰ ਨੂੰ ਸਾਈ ਬਚਾਈ ਖਲੋਤੇ ਨੇ ਤੇ ਕੋਈ ਕੰਮ ਉਸ ਸ਼ਹਿਰ ਕੋਲ ਲੈਣਾ ਨੇ ਤਵੱਜੋ ਆਦਾ ਜੀ ਤੁਹਾਡਾ ਜ਼ਿਕਰ ਕੌਣ ਕਰੇਂਦੇ ਨੇ ਮੌਲਾ ਫਰਮਾਇਆ ਸਾਡੇ ਜ਼ਾਕਿਰ ਕੌਣ ਹੈ ਤੁਹਾਡੇ ਜ਼ਾਕਿਰ ਫਰਮਾਇਆ ਤੁਸੀਂ ਨਹੀਂ ਜਾਣਦੇ ਕੌਣ ਕੌਣ ਜ਼ਾਕਿਰ ਹੈ ਨਹੀਂ ਨਹੀਂ ਕਈ ਇੱਕ ਜ਼ਾਕਿਰ ਦਾ ਨਾਂ ਦੱਸਾ ਅੱਜ ਵੇਖਣਾ ਮੁਲਤਾਨ ਸ਼ਾਹ ਸ਼ਮਤੀ ਨਗਰੀ ਬੰਦਾ ਕਿਹੜਾ ਹੈ ਜਿਹੜਾ ਸਾਈ ਖਿੰਦਾ ਤੇ ਵਾ ਚੁੱਪ ਕਰ ਗਿਆ ਤੇ ਉੱਠੀ ਨਹੀਂ ਨਹੀਂ ਅੱਜ ਮੈਂ ਵੇਖਣਾ ਹੈ ਅੱਜ ਪਹਿਲੀ ਦਫਾ ਦਾਵਾ ਭਾਈ ਜ਼ੁਰੀਅਤ ਵਾਲਾ ਮੇਰਾ ਨਿੱਘਾ ਫਿਰਾ ਹੈ ਅੱਜ ਮੈਂ ਦਾਵਾ ਮੈਂ ਹੀ ਕਰਦਾ ਪਿਆ ਕਿਉਂਕਿ ਪਿਆਰਾ ਲੱਗਦਾ ਇੱਥੋਂ ਬਹਿ ਕੇ ਪਕਾਇੰਦਾ ਰਿਹਾ ਯਾਦ ਕਰਿੰਦਾ ਰਿਹਾ ਤੇ ਮੈਂ ਉਹ ਦਾਵਾ ਪਕਾ ਲਿਆ ਅੱਜ ਮੈਂ ਹੀ ਦਾਵਾ ਕਰ ਦਿੱਤੇ ਅਦੇ ਕੌਣ ਹੈ ਤੁਹਾਡਾ ਜ਼ਾਕਿਰ ਮੌਲਾ ਫਰਮਾਉਂਦੇ ਨੇ ਪਹਿਲੇ ਪਹਿਲੇ ਜ਼ਾਕਿਰ ਦਾ ਨਾਂ ਸੁਣ ਖੁਦ ਬਣ ਕੇ ਜ਼ਾਕਿਰ ਹੈ ਦਿਨ ਰਾਤ ਪੜਦਾ ਹੈ ਅੱਲਾ ਵੀ ਸਾਡੇ ਤੇ ਸਲਵਾਤ ਪੜਦਾ ਹੈ ਜੀਓ ਬਿਸਮਿਲਲਾ ਆ ਬਾਦ ਬਿਸਮਿਲਲਾ ਬਿਸਮਿਲਲਾ ਜੀਓ ਜੀਆ ਹਲਾ ਮਤਲਬ ਬਿਸਮਿਲਲਾ ਆ ਬਾਦ ਰੋ ਜ਼ਿੰਦਗੀ ਆ ਤੁਹਾਡੀ ਵਾਹ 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 ਜ਼ਿੰਦਗੀ ਆ ਤੁਹਾਡੀ ਜਿੱਧਰ ਵਾਹ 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 ਮੁਸ਼ਤਰਕਾ ਠੀਕ ਠੀਕ ਯਾ ਅਲੀ ਯਾ ਯਾ ਬਿਸਮਿਲਾ ਕੌਣ ਹੈ ਤੁਹਾਡਾ ਜ਼ਾਕਿਰ ਮੌਲਾ ਹਸਨ ਅਲੈਹਿਸਲਾਮ ਫਰਮਾਉਂਦੇ ਪਹਿਲੇ ਪਹਿਲੇ ਜ਼ਾਕਿਰ ਦਾ ਨਾਂ ਸੁਣ
ਖੁਦ ਬਣ ਕੇ ਲਾ ਕੇ ਦਿਨ ਰਾਤ ਪੜਦਾ ਅੱਲਾ ਵੀ ਸਾਡੇ ਤੇ ਸਲਵਾਤ ਪੜਦਾ ਮੇਰੀ ਅਸਲੇ ਆਲਾ ਮੇਰੀ ਨਸਲੇ ਆਲਾ ਮੇਰੀ ਅਸਲੇ ਆਲਾ ਮੇਰੀ ਨਸਲੇ ਆਲਾ ਪਿਓ ਮੁਰਤਜ਼ਾ ਹੈ ਨਾਨਾ ਮੁਹੰਮਦ ਤੇ ਮਾ ਸੈਯਦਾ ਹੈ ਬਿਸਮਿਲ੍ਲਾ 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 ਹਾਂ ਬਾਦਰ ਸਿਰਫ ਨਾਰਾ ਅੱਲਾਹ ਅਕਬਰ ਉਦੇ ਜੰਗ ਜੋ ਹੋਈ ਯਾਰ ਬਿਸਮਿਲ੍ਲਾ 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 ਮੇਰਾ ਵੀਰ ਹੁਣ ਤੁਹਾਡੀਆਂ ਜ਼ਿੰਦਗੀਆਂ ਹਨ ਹੁਣ ਲੁਤਫ ਹੁੰਦਾ ਹੈ ਇੱਕ ਸ਼ੇਰ ਇੱਥੇ ਹੋਵੇ ਦੁਆ ਇੱਥੇ ਨਹੀਂ ਹੋਣਾ ਇੱਥੇ ਹੋਣਾ ਚਾਹੀਦਾ ਇਹ ਇੱਥੋਂ ਵਾਲਾ ਤੁਸੀਂ ਸੁਣਿਆ ਭਾਈ ਜਾਨ ਵੀਰੋਂ ਮੈਂ ਹੁਣ ਇੱਥੋਂ ਵਾਲਾ ਵੀਰੋਂ ਇੱਥੋਂ ਵਾਲਾ ਸੁਣਾਉਣਾ ਚਾਹੁੰਦਾ ਇੱਥੋਂ ਵਾਲਾ ਇਸ ਦੀ ਦਾਤ ਬੜੀ ਹੋਈ ਇਹਦੀ ਦਾਤ ਇਹਦੀ ਬੜੀ ਜ਼ਿਆਦਾ ਹੋਣੀ ਅੱਛਾ ਹੁਣ ਮੌਲਾ ਹਸਨ ਅਲੈਹਿਸ ਸਲਾਮ ਜਦੋਂ ਆਪਣਾ ਸ਼ਜਰਾ ਪੜਿਆ ਸਾਰੇ ਸਿਰ ਸੱਟ ਗਏ ਜਿਵੇਂ ਬਰੇਲਰ ਮੋਏ ਬੈਠੇ ਹੁੰਦੇ ਬੋਧਾ ਲੈ ਡਿੱਠਾ ਬੋਧਾ ਲੈ ਡਿੱਠਾ ਮੇਰੀ ਰਈਅਤ ਨੂੰ ਤਾਂ ਬਰਬਾਦ ਕਰ ਸਕੇ ਹਸਨ ਆਪਣੇ ਨਾਨੇ ਬਾਬੇ ਅੰਮਾ ਦਾ ਨਾਂ ਦੱਸ ਕੇ ਤੇ ਇਸ ਤਾਂ ਬਰਬਾਦ ਕਰ ਦਿੱਤਾ ਉਹ ਸਾਰੇ ਸਿਰ ਸੱਟ ਗਏ ਹੁਣ ਇੱਥੇ ਬੈਠਾ ਵੇਖਣਾ ਹੀ ਮੈਂ ਇੱਥੇ ਬੈਠਾ ਮੁਤਮੈਨ ਸਾਹਿਬ ਇਹ ਨਾਂ ਤੁਸੀਂ ਅੱਗੇ ਕਈ ਕੋਲ ਨਾ ਸੁਣਿਓ ਸਰ ਇਹ ਮੈਂ ਆਪ ਰੱਖਦਾ ਇਹਨਾਂ ਦੇ ਨਾਂ ਬੁੱਧ ਨੂੰ ਜੁਮਾ ਪੜ੍ਹਾ ਕੇ ਪੱਗ ਤੁਰਾ ਕੱਢ ਕੇ ਸੀਰੀਅਸ ਬੈਠਾ ਜਿਵੇਂ ਕੁਝ ਨਹੀਂ ਕੀਤਾ ਇਹਨੂੰ ਆਦਨ ਮੁਤਮੈਨ ਇੱਥੇ ਡਿੱਠਾ ਮੇਰੀ ਰਈਅਤ ਬਰਬਾਦ ਹੋ ਗਈ ਇੱਥੋਂ ਐਨ ਮੂੰਹ ਕੀਤਾ ਹਸਨ ਤੂੰ ਛੋੜ ਇਹਨਾਂ ਨੂੰ ਤੂੰ ਮੇਰੇ ਨਾਲ ਗੱਲ ਕਰ ਮੇਰੇ ਨਾਲ ਗੱਲ ਕਰ ਐਨ ਸੋਹਣੇ ਸੈਯਦ ਨੇ ਬੜਾ ਪਿਆਰ ਨਾਲ ਪਤਾ ਨਹੀਂ ਉਹਨਾਂ ਦਾ ਕੀ ਰੰਗ ਅੱਲਾ ਦਿਖਾਵੇ ਇਹ ਐਨ ਹਸਨ ਮੌਲਾ ਨੇ ਵੀਰੋਂ ਮੈਂ ਇੱਧਰ ਵੇਖਣਾ ਹੈ ਐਨ ਹਸਨ ਮੌਲਾ ਨੇ ਐਨ ਮੁਤਮੈਨ ਦੇ ਪਾਸੇ ਦਿੱਠੇ ਐਨ ਮੁਤਮੈਨ ਅਦਬ ਵਿੱਚ ਮੇਰੇ ਨਾਲ ਗੱਲ ਕਰ ਮੌਲਾ ਹਸਨ ਅਲੈਹਿਸ ਸਲਾਮ ਮੁਤਮੈਨ ਦੇ ਪਾਸ ਰਿਠਾ ਤੇ ਮੌਲਾ ਪੈਫਰ ਮੈਂ ਬੰਦਾ ਸਾਹ ਘਿੰਦਾ ਬੈਠੋ ਭਾਈ ਜਾਨ ਤੇ ਨਾ ਬੋਲੇ ਤੁਸੀਂ ਵੇਖਣਾ ਕਿਉਂਕਿ ਤੁਸੀਂ ਤਫਤੀਸ਼ ਚੰਗੀ ਕਰਦੇ ਹੋ ਮੇਰਾ ਭਰਾ ਥਾਣੇਦਾਰ ਹੈ ਤਵਜੋ ਕਰਿਆ ਹੈ ਇੰਜ ਵੇਖਣਾ ਹੈ ਮੇਰੇ ਸ਼ੇਰ ਦਾ ਵਜ਼ਨ ਵੇਖਣਾ ਹੈ ਇਹਨਾਂ ਦੀ ਮੁਲਤਾਨ ਵਾਲੇ ਦੀ ਦਾਦ ਸੁਣਨੀ ਹੈ ਇੱਥੇ ਮੁਤਮੈਨ ਨੇ ਆਦਾ ਮੇਰੇ ਨਾਲ ਗੱਲ ਕਰ ਇੱਥੋਂ ਮੌਲਾ ਹਸਨ ਦਿੱਠਾ ਤੇ ਮੌਲਾ ਪੈ ਫਰਮਾਇੰਦੇ ਨੇ ਓ ਤੇਰਾ ਤੇ ਮੇਰਾ ਤੱਕਾ ਬੁਲ ਫਜ਼ੂਲ ਤੇਰੀ ਮਾਏ ਹਿੰਦਾ ਤੇ ਮੇਰੀ ਬਤੂਲੇ ਜਿਓ ਬਿਸਮਿਲ੍ਲਾ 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 ਜਿਓ ਆਵਾਜ਼ ਰੋ ਬਿਸਮਿਲ੍ਲਾ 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 ਵੀਰੋ ਬਿਸਮਿਲ੍ਲਾ ਜਿਓ ਜਿਓ ਜ਼ਿੰਦਗੀ ਬਿਸਮਿਲ੍ਲਾ ਬਿਸਮਿਲ੍ਲਾ ਆਬਾਦ ਰੋ ਵਾਹ ਵਾਹ ਮੈਨੂੰ ਇੱਕ ਨਾਰਾ ਜਲਦੀ ਅੱਛਾ ਅੱਛਾ ਠੀਕ ਹੌਸਲਾ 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 ਸੈਯਦ ਦੀ ਵਾਰੀ ਤੂੰ ਬਾਈ ਅੱਜ ਦੀ ਵਾਰੀ ਅੱਜ ਦੀ ਵਾਰੀ ਪਿਛਲੇ ਦੀਵਾਰੀ ਅਲੀ ਜੀਓ ਸੈਯਦ ਜੀਓ ਤੇਰੀਆਂ ਜ਼ਿੰਦਗੀਆਂ ਹੋਵੇ ਜੀਓ ਤੇਰੀਆਂ ਜ਼ਿੰਦਗੀਆਂ ਹੋਵੇ ਮੌਲਾ ਮੌਲਾ ਹਸਨ ਅਲੈਹਿਸ ਸਲਾਮ ਮੁਤਮੈਨ ਦੇ ਪਾਸ ਦੇਖ ਕੇ ਫਰਮਾਉਂਦੇ ਨੇ ਓ ਤੇਰਾ ਤੇ ਮੇਰਾ ਤੱਕਾ ਬੁਲ ਫਜ਼ੂਲ ਓ ਤੇਰੀ ਮਾਏ ਹਿੰਦਾ ਤੇ ਮੇਰੀ ਬਤੂਲ ਓ ਤੇਰਾ ਤੇ ਮੇਰਾ ਤੱਕਾ ਬੁਲ ਫਜ਼ੂਲ ਤਵੱਜੋ ਹਿੰਦਾ ਤੇ ਮੇਰੇ ਬਤੂਲ ਮੇਰੀ ਮਾਏ ਇਸਮਤ ਮੇਰੀ ਮਾਤਾ ਹਾਲਤ ਮੇਰੀ ਮਾਹੇ ਇਸਮਤ ਮੇਰੀ ਮਾਤਾ ਹਾਲਤ ਅਤੇ ਇੰਨਾ ਮਾਹੇ ਓਏ ਦੱਸ ਤੇਰੀ ਮਾਂ ਦਾ ਕਿਰਦਾਰ ਕਿਆ ਹੈ ਜਿਓ ਆ ਬਾਦਰੋ ਆ ਬਾਦਰੋ ਬਿਸਮਿਲ੍ਲਾ ਵਾਹ ਵਾਹ ਲੈ ਬਈ ਪੂਰੀ ਦੁਨੀਆ ਦਾ ਮਜਮਾ ਮੈਂ ਆਖਾਂ ਪਾਕਿਸਤਾਨ ਤਾਂ ਰਹਿ ਗਿਆ ਗੱਲ ਐ ਭਾਈ ਨਾਸਰ ਬਸ ਜਾਫਰੀ ਮਾਲਕ ਜ਼ਿੰਦਗੀ ਦਰਾਬ ਫਰਮਾਏ ਇਹ ਇੰਗਲੈਂਡ ਆਏ ਸਾਡੇ ਭਤੀਜੇ ਆਏ ਬੈਠੇ ਤੇ ਪਤਾ ਨਹੀਂ ਹੋਰ ਕੌਮ ਕੌਮ ਕਿੱਥੋਂ ਕਿੱਥੋਂ ਆਇਆ ਬੈਠਾ ਉਹ ਇਹ ਵੀ ਅਜਾ ਹੋਰਾਂ ਦੀ ਗੱਲ ਹੈ ਪਤਾ ਨਹੀਂ ਅਰਸ਼ ਦੇ ਵਸਤੇ ਕੌਣ ਕੌਣ ਆ ਗਿਆ ਸ਼ੇਰ ਮੈਂ ਉਹ ਪੜ੍ਹਨਾ ਸ਼ੇਰ ਮੈਂ ਉਹ ਪੜ੍ਹਨਾ ਇਹ ਜਿਹੜੀ ਦਾਤ ਤੁਸੀਂ ਮੈਨੂੰ ਦਿੱਤੀ ਬੜੀ ਦਾਤ ਹੈ ਵੀਰੋਂ ਤੁਸੀਂ ਗੁਜਰਾਤ ਚੋਂ ਆਏ ਹੋ ਸੈਯਦੀ ਹੋਏ ਹੋ ਫਿਰ ਆਈ ਹੋਏ ਹੋ ਇਹਨਾਂ ਨੂੰ ਆਖ ਇਹ ਜਿਹੜੀ ਅਗਲੀ ਦਾਤ ਦਿੱਤੀ ਨੇ ਉਹਨੂੰ 14 ਦੇ ਨਾਲ ਜ਼ਰਬ ਦੇਵੇਂ
داد دل چ رکھن تے میں شیر پڑھدا زیرو توجہ ضرب دے لینے ہن داد اتنی ڈھیر بن گئی ہے تواڈے کول جھلی دی نہیں پئی ہن میں شیر پڑھدا پیا ہن بودھا لائی گیا مطمئن شیر سڑ گیا ہن مولا حسن علیہ السلام جویں امام مسکران دے میں دیکھا نہیں چونکہ میں او تانوں مکمل نہیں دس سکدا او کیویں خوش ہوندے او وقت دیکھ سکتے تو اندر سے سب اچھا مولا یعنی خوش بیٹھے مولا فرمایا میں حسن چاہواں میں مرد نو عورت عورت نو مرد کر دے بھائی مرید حسین ایک پاگ گلا بندہ آیا بیٹھا ہی ایک مار صاحب آیا بیٹھا ہی اٹھی ون دے انہوں تقدیر گانا بدی بیٹھی توجہ بسم اللہ ایک بری حوصلہ بندہ اٹھے ہی اے لے لے جڑی پاگ بان کے آدھا حسن تو ہن مرد نو عورت تے عورت نو مرد کر سے او سونا ساڈے اول الامر انجوں دے دی تو انہاں نو اول الامر منی ودا جنہاں نو چاولا تلو بوچیا نہیں دسی دیا اول الامر کیویں ہوندے ہن بندہ غصے نال اٹھیا کھلوتا ہے پگ بدھی ہوئی ایڈی پگ آدھا تو حسن مرد نو عورت عورت نو مرد کر سے مولا حسن علیہ السلام اس بندے دے پاس سے اس انگل دا اشارہ کر کے آدھے نو تو کہنگی دیئے تو کہنگی جائیے نیوی شہر میں آدھی کیا مرد آتے آئیے الحق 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 سویرے تائیں یاد رہے جو بوڑیاں لایا یا علی مدد